ते वाइगुरुदा इतने नाले ते तू तुझे पहली बारी वाइगुरुदा कालो ते गुरु पता तो आते वाल मुंह जगा तुझे वो अपडेट कर दे ते तुझे गुरु का सदैव अपने वाल मुंह रखना है ते सब मुंह पहला खते वाल के आते जोड़ के करके सारा खते वाल के आते असी खते तो मान्य में रहते पेवरे सीखते ने अपने नाम लाए सत्रिका बोल दी सत्रिका को तुम है तो जब मुझे टकरा कर मन की लड़ाई है तो फतेह बुलाओ है वो इस करके गुरु से शक्ति जड़ी भरी भरी है वो यही है इसकी जीवन के नाल एक शब्द प्यार नाम पढ़ो सारे आओ Aho, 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 aho
Thank you.
Yeah.
Thank you.
मंत्रालय की थी शासन हर बंदा कभी नहीं समझा कि सानू गुरु ने क्या किया। असि जो किसी ड्राइवर ने किसी कंपनी को गड्डी सीखी हो तो सारा ख्याल होता तो जिन्हें भुआ को जितया को सीखी है तो उन्हें आप भी एक सीखा तो होना चाहिए अपना दूजे ने भी करना असि बचा भी नहीं असि जो संगत चाहवे असली प्रेम सारा बैठन का अभ्यास विचारों का सम्मान से चोट लगनी चोट लगी बंदे ने और भी बंदा कोई बंदा अपने जीवन के नाम जोड़ता है बाकी नहीं जोड़ता। गुरु साहब ने एक ही चीज सब बड़ी सिद्धा के बोली है आओ हम सारे जोड़ के
उस नेता की नियुक्ति हुई बख्शिश मित्र के दिते हुए उद्देश्य ग्रहण करना मित्र के हुक्म मनना मित्र के दच्चे राह चलना मित्र हो ही खता होगा विश्वामित्र भी हो रहे हैं विश्वामित्र जन्म वास्ते जा रहे थे तो गुरु ने उन्होंने रोक के आख्या इन्हें मां का पुत्र मारेगा जिस करके आएगा तो इन्हें काम करना है जिंदगी करना ना इन्हें जीवन की जान बचा देगी ना बुरा तब काम आएगा विश्वामित्र जो बहुत बंदगी करके जो वापस मुड़े गुरु ने उन्हें एक छोटा जा मुझे नाम ध्यान ले आखिर में जो विश्वामित्र आ रहे गुरु ने अपने दरवाजे के बाहर एक अपना सेब को बुला दिया कहते जो विश्वामित्र आ रहे थे कहते ना और राजा के भी आए जो विश्वामित्र गुरु ने मेहनत आते ये वापस शांति करा दी सेब उन्होंने पूछा तो मैं अपने गुरु ने मिला कहते ना और राजा के भी आए विश्वामित्र क्रोध आ गया गुस्सा उन्हें कट्टी तलवार कहना मैं इन्ना तपिया इन्ना बलवान तपिया तो फिर भी मैं जरा रह गए उन्हें कट्टी तलवार मैं कट्टी फिर वापस चला गया वह दिन तब कितना गुरु ने फिर अमृत ला के ये मैं रावण अपनी जाप अपना अमृत ला के तो फिर से न जोड़ लेना ताकि ना कि जब कटी थी मारे साथ राम से रामचंद्र महाराज सारी को जाकर मारे साथ कैसे को जाकर के जरा अमृत जरा वो किसे पास आ गए तो उन खड़ा रहता तो जो तो फिर वो आ रहा तो गुरु ने आके फिर तो कह रहा और राजा फिर आए एक गल के विषय में तो नहीं कभी तलवार जब तक लाके परा सब की कहना ठीक है अभी तक आ जाएंगे वो लड़ाई मालिक हाल राजे वाले नीति आ गई तो जो तुम मेरे जमे बार हो गया सिर कट गया जोड़ दिया कट गया जोड़ दिया तो जो तुम सौ वाले पान लगा कि कहते ने सेवक नु जरा बार खड़ा थे ना उन गुरु ने अंदर बुला लिया अंदर मेरे पास उन कह लगे जो विश्वामित्र आवे तो तुसी मैंने पूछना गुरु ने आख्या कि विश्वामित्र साहब महाराज इन्ने ने नवे बार हो गए ना किन्ना तो तपिया मन कर ਇਹਨਾਂ ਕਿਤਾਬ ਕੀਤਾ ਕਹਿੰਦਾ ਇਹਨਾਂ ਤਪਿਆ ਹੈ ਇਹਨਾਂ ਤਪ ਕਰ ਚੁੱਕਾ ਵਿਸ਼ਵਾਮਿਤਰ ਤੇ ਤਪਤੀ ਨੂੰ ਫੂਕ ਮਾਰ ਕੇ ਤੇ ਤਪਤੀ ਨੂੰ ਕਰਕ ਕਰ ਸਕਦਾ ਵਿਸ਼ਵਾਮਿਤਰ ਦੀ ਅੱਖ ਖੁੱਲ ਗਈ ਤੇ ਆ ਲਗਾ ਉਹ ਤੂੰ ਤਾਂ ਇਹਨਾਂ ਬਲਿਆ ਦਾ ਤਲਵਾਰ ਆ ਕਰਕੇ ਕੀ ਲੋੜ ਮੇਰੇ ਫੂਕੇ ਚ ਰਹਿ ਤਾਕਤ ਤਲਵਾਰ ਤੋੜ ਕੇ ਤਾਂ ਤਾਂ ਗੁਰੂ ਦਾ ਖਾਣ ਹੋਇਆ ਤਾਂ ਉਹ ਹੰਕਾਰ ਦੀ ਸਿਰ ਲਾ ਤੋਂ ਹਾਂ ਤਾਂ ਗੁਰੂ ਨੇ ਦੇਖਾ ਉਹਨੇ ਕਿ ਔਰ ਜੇਰ ਦਾ ਸੀਸ ਵੀ ਉਤਾਰ ਦਿੱਤੇ ਜਾ ਕੇ ਤਾਂ ਹੀ ਉਹਨਾਂ ਸ਼ਬਦ ਦੇ ਨਾਲ ਉਹਨੂੰ ਮਾਰ ਦਿੱਤਾ ਸ਼ਾਹ ਖਾਨ ਸ਼ਬਦ ਦੇ ਨਾਲ ਮਾਰਿਆ ਜਿਹੜਾ ਰਾਜਾ ਕਹਿੰਦਾ ਸੀ ਕਿ ਤਲਵਾਰ ਚੁੱਕੇ ਔਰ ਜੇਰ ਨੇ ਕਿਹਾ ਫੈ ਸੂਰਮਾ ਮੇਰੇ ਰਾਜ ਦੇ ਉੱਤੇ ਜਰਨੈਲ ਜਿਹੜਾ ਇਹ ਪਾਣ ਨੂੰ ਮੂੰਹ ਚ ਪਾਵੇ ਤੇ ਤਲਵਾਰ ਚੁੱਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਜਿੰਦਾ ਜਾਂ ਮੁਰਦਾ ਦੇ ਕੋਲ ਲੈ ਕੇ ਆਵੇ ਤਾਂ ਉਹ ਸ਼ਾਹ ਖਾਨ ਨੇ ਉਸ ਪਰਮ ਕੀਤਾ ਮੈਂ ਲੈ ਕੇ ਆਵਾਂ ਮੈਂ ਕਿਹਨਾ ਤਲਵਾਰ ਜਦੋਂ ਅਨੰਦਪੁਰ ਸਾਹਿਬ ਪਹੁੰਚਿਆ ਤੇ ਰਸਤੇ ਵਿੱਚ ਕੀਰਤਨ ਸ਼ਾਹ ਦੇ ਘਰ ਵਾਲੀ ਉਹਦੀ ਪਹਿਲ ਲੱਗੀ ਸੀ ਕਹਿੰਦਾ ਜਾਂਦੇ ਜਾਂਦੇ ਉਸ ਕੋਲ ਕੋਈ ਮੈਂ ਮਿਲ ਜਾਵਾਂ ਤੇ ਕਹਿੰਦੇ ਕਿੱਥੇ ਚੱਲੇ ਹੋ ਭਾਜੀ ਕਹਿੰਦਾ ਕਿੱਥੇ ਚੱਲੇ ਭਰਾਵਾ ਤਾਂ ਕਹ ਲਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੰਨਾ ਜਾਂ ਮੁਰਦਾ ਲੈ ਕੇ ਮੈਂ ਪਾਣ ਨੂੰ ਆਇਆ ਪਤਾ ਤੇ ਤਲਵਾਰ ਨਹੀਂ ਹੈ ਕਹਿੰਦੇ ਕਹਿੰਦੇ ਪ੍ਰਦਾਨ ਕਿ ਮਾਰ ਸਕ ਸੁਖਨੀ ਸਾਹਿਬ ਪਾੜਦਾ ਰਹੇ ਸੀ ਕਹਿੰਦੇ ਕਹਿੰਦੇ ਖੁਦਾ ਨੂੰ ਮਾਰ ਸਕਿਆ ਖੁਦਾ ਨੂੰ ਜਿੰਨਾ ਮੁਰਦਾ ਫੜ ਸਕਿਆ ਕਹਿੰਦੇ ਤੇਰੀ ਅਗਰ ਤਾਂ ਕਹਾਣੀ ਰਹੀ ਤੂੰ ਗੁਰੂ ਗੋਬਿੰਦ ਸਿੰਘ ਜਿੰਨਾ ਦਾ ਮੁਰਦਾ ਲੈਣ ਵਾਸਤੇ ਜਾ ਰਿਹਾ ਦਿੱਲੀ ਦੇ ਅੰਦਰ ਆਉਣ ਦੇ ਉੱਪਰ ਇਹਦਾ ਬੜਾ ਪਾਨ ਖਾ ਕੇ ਤੇ ਤਲਵਾਰ ਲੈ ਕੇ ਤੁਰਿਆ ਕਹਿੰਦੇ ਮੈਂ ਵੀ ਕਿਸੇ ਕਰਕੇ ਆਇਆ ਤੇ ਮੈਂ ਇਹਨਾਂ ਦੋਵਾਂ ਕੰਮਾਂ 'ਚ ਕੰਮ ਕਰਕੇ ਆਵਾਂ ਕਹਿੰਦੇ
ये साधन जो चला जाएगा ते भाषे जाएगा कहना एक गल पैण मैं चला ते जाना जे गुरु जिस हाथ में तू हो जे उस हाथ च जिथे मैं फौज लेके लकीर मार के लड़न जा रहा जो उसे आ जाके कले ते मैं ओना दा नहीं पाना जे गुरु साहब पता कहकर शरखाने ने गुरु साहब पीछे खड़ा खड़ा के गुरु साहब घोड़े दे छज्जा लेकर लाली चेहरा सूट में पकड़ा जो आ गए सामने खड़े हो गए घोड़े के सामने शरखा जी आ गया जो ऊपर देखा जब ऐसी चल गई घोड़े तो छाप मार के ते सत्तर राखे के चरण से डिग गया तो कभी छुप गया ने रात की किसी के महाराज मेरा भरा बड़ा बोल है इन्हों शब्द ना मारे अपने मान ना ना मारे अदास फिरती ते जिस वेले फौज ने कहा शायद था तू जिंदा जा मुर्दा गुरु तेरे सामने ने तू तो मार गया कहता जाके कह दो और मैं उनमें मारी क्या कह दो अब मेरे शस्त्र वस्त्र ले लो बाबू उड़े ले लो मैं मर गया कहने शब्द मरो तो जीव और साथ ही तो बहुत बढ़ना छत्र बंदे ने वो जीव और साथ ही इसे तो जबरा नामा इन शिक्षा में दो अंग जो रोज राम राय को मंत्र करा सिख के जो जानदा सी रोज वक्त जानदा सी बंदे साथे राम राय को मंत्र करा सिख के जो रोज मुके होता रोज जाना है असी हम तेरा राज छत्तीन रोग लेने तो मुके तो वापस के भी जाएगा कि कब उठ जाए कहना मेरे सिख तेरे राज गए हुए ने वो तेरी उड़ी के चले वो तेरे राज उसको मरे ने ਕਹਿਣ ਦਾ ਫੇਰ ਆਨਾ ਜ਼ਖੀਰਾ ਫਸਾ ਕੇ ਲੈ ਜਾ ਉਹਨਾਂ ਨੂੰ ਨਿਸ਼ਾਨੇ ਦੱਸੀ ਤਾਂ ਸਾਡੇ ਸਿੱਖਾਂ ਨੂੰ ਯਕੀਨ ਹੋ ਜਾਏਗਾ ਕਹਿੰਦੇ ਨੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ ਜਦੋਂ ਜਾ ਕੇ ਪੁਨਾ ਉਹਦਾ ਦਵਾਇਆ ਕਿ ਜਿਹੜੇ ਗੁਰੂ ਦੇ ਦੋ ਸਿੰਘ ਆਏ ਹੋਏ ਨੇ ਜੇ ਵਰਨਾ ਮਾ ਲੈ ਗਏ ਉਹਨਾਂ ਨੂੰ ਸਾਡੇ ਪੇਸ਼ ਕਰ ਸਾਡੇ ਕੋਲ ਆਓ ਜਦੋਂ ਆਏ ਤੇ ਉਹਨਾਂ ਕਹਿ ਪੁੱਛੋ ਸਾਡੇ ਗੁਰੂ ਦਾ ਜ਼ਖੀਰਾ ਸਾਡੇ ਗੁਰੂ ਨੇ ਕੀ ਨਿਸ਼ਾਨੀ ਦਿੱਤੀ ਕਹਿੰਦੇ ਆ ਜ਼ਖੀਰਾ ਭੇਜਿਆ ਕਹਿੰਦਾ ਸਾਨੂੰ ਯਕੀਨ ਹੈ ਪਹਿਲਾਂ ਵੀ ਹੁਣ ਵੀ ਕਿ ਸਾਡਾ ਗੁਰੂ ਨੇ ਤੁਹਾਨੂੰ ਭੇਜਿਆ ਤੇ ਫਿਰ ਕਹਿੰਦੇ ਵੀ ਤੈਨੂੰ ਜਪਨਾਮਾ ਦੋ ਮੇਰੇ ਗੁਰੂ ਦਾ ਜਦੋਂ ਜਪਨਾਮਾ ਦੇ ਤੂੰ ਪਹਿਲਾਂ ਖੋਲ੍ਹਣ ਤੋਂ ਪਹਿਲਾਂ ਕਹਿੰਦਾ ਜਿਹੜਾ ਤੁਹਾਡੇ ਅੰਦਰ ਕੀ ਕਰਾਮਾਤ ਹੈ ਗੁਰੂ ਕੋਲ ਤੇਰੀ ਕਰਾਮਾਤ ਹੈ ਤੁਹਾਡੇ ਅੰਦਰ ਕੀ ਕਹਿੰਦਾ ਸਾਡੇ ਕੋਲ ਕੀ ਪੁੱਛਣਾ ਜਿਹੜਾ ਅਰਦਾਸ ਕੀਤਾ ਹੋਇਆ ਤਾਂ ਕੁੱਤਾ ਰੋਜ਼ ਖਾਂਦਾ ਨਾ ਪ੍ਰਸ਼ਾਦ ऐसा नाम रे बंदा राखी करता किनु पूछा और मैं दोनों हाथ जोड़ के क्या कहना तेरे से खीरा लेके भेजा ये तेरी ताकत खोल दे ना वो करम आ सकती ते तू मक्के की बैठा रहे थे वहां पे हाथ जोड़ के प्रणाम कर लिया कि जो भाई को सब नशे ना पता तेरे रावण राम ने सी करना अगर राम कहने क्या राम कहे ते तू तो बेड़ा होना चाहिए जब लड़की ने भाई गुरु शब्द नो ਕੰਨ ਵਿੱਚ ਬੋਲਿਆ ਤੇ ਤਾਂ ਵੱਟ ਪੈ ਗਏ ਮੌਤ ਗੁਰੂ ਸ਼ਬਦ ਦੇ ਨਾਲ ਮੇਰੇ ਕਰਨ ਵਾਲਾ ਅੱਜ ਵੀ ਜੇ ਵਾਈ ਦਾ ਸ਼ਬਦ ਦਾ ਤੁਸੀਂ ਜਾਪ ਕਰੋਗੇ ਪਰ ਪਹਿਲਾ ਦੁਆਰਾ ਬਣਾ ਕੇ ਤੇ ਫਿਰ ਸ਼ਬਦ ਕਰੋਗੇ ਨਾ ਤੁਸੀਂ ਸਿੱਧਾ ਵਾਈ ਦੇ ਨਾਲ ਨਹੀਂ ਜੁੜ ਜਾਓ ਪਹਿਲਾ ਐਪਲੀਕੇਸ਼ਨ ਲਿਖੋਗੇ ਥੱਲੇ ਸਿੰਦਰ ਚ ਖਾਲੀ ਕਾਗਜ਼ ਤੇ ਸਾਈਨ ਕਰਕੇ ਬਣਾਇਆ ਗਿਆ ਐਪਲੀਕੇਸ਼ਨ ਕਿਤਾਬ ਭੇਜੋ ਪਹਿਲਾਂ ਬਣਾਓ ਉਸ ਬਣਾਓ ਪਹਿਲਾਂ जो के जो कि गुरु का दिन मनाया खालसे की सजना की पंज पिंड खालसे थापिया आ के गुरु ने सिख पथ की नींह रख के कि मेरा खालसा कामयाब हो गया शीश दे के मेरी कुरबानी बढ़ गई है मेरी कुरबानी हजर नजर है ते हुण मैं पथ से भरोसा है इस करके आप उस वेले गुरु साहब ने बहुत ज्यादा गुरु के नाम अपना हिस्सा लेके ਗੁਰੂ ਨੇ ਸਾਨੂੰ ਇਸ ਤੱਕ ਪਹੁੰਚਾਇਆ ਜੋ ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਬੈਠੇ
ਹੋ ਤੇ ਕਿਉਂਕਿ ਸਾਨੂੰ ਪੂਰਾ ਫਕਰ ਸਾਨੂੰ ਭਰੋਸਾ ਕਿ ਸਾਡੇ ਗੁਰੂ ਦੀ ਅਰਦਾਸ ਸਾਡੇ ਗੁਰੂ ਦੇ ਮੱਥਾ ਟੇਕਣ ਦੇ ਨਾਲ ਸਾਡੇ ਸਾਰੇ ਫਰਕ ਜੁੜੇ ਹੁੰਦੇ ਨੇ ਨਚਨ ਵਿਸ਼ਵਾਸ ਦੁਆਰਾ ਸਾਰੇ ਪਰਿਵਾਰ ਨੂੰ ਔਰ ਸਾਰੇ ਰੱਖੇ ਗੁਰੂ ਦੇ ਆਗੇ दया करो दया करो
हर देश में दुनिया में कुर्बानी में बने अमरीका ने बने रशिया ने बने हजार ने देखो कितनी मदी शायद सुना शायदार शायद तिरंगा बने जिन्हें दिना में दो रुपया कमाया कितना रहना है असे में लोगों ने मान के चल रहे कोई लंबा अवसर सोलह सौ ने देना तो बचा नहीं पाए छोटी अंशी थी असी बहुत कुछ इतना बहुत कुछ कर रहे हैं बहुत कुछ कर रहे हैं तो सब तो छोटी गल है असी पहला पाप का तो भी देन हो मनना बच्चा नो छुट्टियां के पीछे खड़े पटना साहब लाए लो तक दा जो साहब लाए लो कभी साहब की तो मंडी लाए लो कभी मुख साहब लाए लो कभी नगर साहब किसी न किसी स्थान पर पूछा नो दसो कि साडे गुरु का संदेश की है जेडे जेडे सी नेड़े गुरु दी आ गई भाषा ते कभी मोटा तौर दसो कि साडे गुरु उत्थे तो कल के नहीं ਰਿਸ਼ੀ ਹੋਇਆ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਕਤੀ ਦਿੱਤੀ ਕਿੰਨੇ ਸਾਲ ਤਪੱਸਿਆ ਕਰਦੇ ਸੀ ਕਿੰਨੇ ਸਾਲ ਦੀ ਤਪੱਸਿਆ ਕੀਤੀ ਤੇ ਗੁਰੂ ਸਾਹਿਬ ਨੂੰ ਯਾਦ ਕੀਤਾ ਤੇ ਗੁਰੂ ਸਾਹਿਬ ਨੂੰ ਯਾਦ ਕਰਦੇ ਹੀ ਆਪਣੇ ਸੇਵਕ ਚਾਰ ਨੂੰ ਭੇਜਿਆ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਆਓ ਉਹਨਾਂ ਦੇ ਹੱਥ ਮੋੜਿਆ ਤੋਂ ਲੰਬੇ ਨੇ ਕੱਲ ਵੀ ਚੱਕਰ ਲਾਉਂਦੇ ਨੇ ਘੋੜੇ ਤੇ ਬਹਿ ਕੇ ਬਾਹਰ ਤੇ ਗੁਰੂ ਕੋਲ ਬੇਨਤੀ ਕਰੋ ਕਿ ਮੈਨੂੰ ਆਖਰੀ ਵਾਰ ਦਰਸ਼ਨ ਦਿਓ ਜਦੋਂ ਚਾਰ ਸੇਵਕ ਆਇਆ ਤੇ ਉਹਨੇ ਰਾਜਾ ਬੇਦ ਨੇ ਤੈਨੂੰ ਮੱਥਾ ਟੇਕਿਆ ਮੈਂ ਕਿਹਾ ਮੈਂ ਨਹੀਂ ਗੁਰੂ ਗੋਬਿੰਦ ਸਿੰਘ ਮੈਂ ਤੇ ਰਾਜਾ ਗੁਰੂ ਦੇ ਅੱਗੇ ਫੋਟਾ ਸਾਹਿਬ ਫੋਟਾ ਸਾਹਿਬ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ ਮੈਂ ਗੁਰੂ ਗੋਬਿੰਦ ਸਿੰਘ ਮਿਲਣਾ ਹੈ ਕਹਿੰਦੇ ਦੱਸੋ ਕਹਿੰਦੇ ਮਹਾਰਾਜ ਤੁਸੀਂ ਮੈਨੂੰ ਜਾਪਦੇ ਹੋ ਗੁਰੂ ਗੋਬਿੰਦ ਸਿੰਘ ਕਹਿੰਦੇ ਹਾਂ ਕਹਿੰਦੇ ਪਹਿਲਾਂ ਹੱਥ ਥੱਲੇ ਕਰੋ ਗੁਰੂ ਸਾਹਿਬ ਆਸਣ ਹੈ ਕਹਿੰਦੇ ਤੂੰ ਕਿਸੇ ਰਾਤੇ ਨੂੰ ਵੀ ਵੇਖ ਰਹੇ ਨਾ ਅਸੀਂ ਤਾਂ ਪਹਿਲਾਂ ਜਾ ਰਹੇ ਤੇ ਰਿਸ਼ੀ ਕੌਰ ਉਹ ਕਹਿੰਦੇ ਤੂੰ ਦੁੱਧ ਲੈ ਕੇ ਆ ਦੁੱਧ ਦਾ ਸਮਝੇ ਮੂੰਹ 'ਚ ਪਾਏ ਪਿਆਲਾ ਪਾਇਆ ਉਹਨਾਂ ਦੀ ਗੋਦ ਵਿੱਚ ਹੀ ਉਹਨੇ ਸਵਾਸ ਹੋ ਕੇ ਕਰ ਜਿਨ੍ਹਾਂ ਦੀ ਬੜੀ ਕਿਰਪਾ ਜਿਨ੍ਹਾਂ ਨੇ ਗੁਰੂ ਦੇ ਨਾਲ ਲੱਗ ਕੇ ਇਹ ਤਿੱਖਣ ਸ਼ਾਮ ਵਿੱਚੋਂ ਕਿਸੀਆਂ ਲੈ ਕੇ ਚਲਾ ਗਿਆ ਮਲਾਪ ਸਾਹਿਬ ਫਿਰ ਆ ਕੇ ਵਿੱਚ ਕਿੱਥੇ ਝੋੜੀਆਂ ਪੈ ਗਈਆਂ ਇੰਤਜ਼ਾਰ ਕਰਦਾ ਰਿਹਾ ਗੁਰੂ ਸਾਹਿਬ ਜੀ ਪਹੁੰਚ ਕੇ ਕਿ ਮਲਾਪ ਸਾਹਿਬ ਤੇ ਢੁੱਕੋ ਗਿਆ ਮਲਾਪ ਸਾਹਿਬ ਉੱਤਰ ਉੱਥੇ ਮਲਾਪ ਹੋਇਆ ਫਿਰ ਮਹਾਰਾਜ ਨੇ ਬੇਨਤੀ ਕੀਤੀ ਕਿ ਜਿਸ ਤਰ੍ਹਾਂ ਕੁਟੀਆਂ ਲੈ ਕੇ ਗਿਆ ਸਾਹਿਬ ਪਟਨਾ ਸਾਹਿਬ ਮਹਾਰਾਜ ਵਚਨ ਪੜ੍ਹਨੀ ਹੈ ਹੁਣ ਵਚਨ ਕਰੋ ਤਾਂ ਕਿ ਮੇਰਾ ਸੰਸਾਰ ਤੋਂ ਪ੍ਰਾਪਤੀ ਹੋ ਜਾਵੇ ਉਹਨਾਂ ਦੇ ਜੋ ਇੱਕ ਅੱਛਾ ਮੋਟੋ ਆਪਣੀ ਤਿਆਰੀ ਕਰ ਫਿਰ ਸਰਕਾਰ ਕੁਛ ਕੁਛ ਹੋ ਜਾਏ ਤੇ ਸਾਰੇ ਨੇਕੇ ਹਾਰ ਦੇ ਜੀਵਨ ਕੀ ਹੈ ਅਸੀਂ ਤੇ ਸਿਰਫ ਗੁਰੂ ਦਾ ਪ੍ਰੇਮੀ ਰੱਖਣਾ ਗੁਰੂ ਦਾ ਦਿੱਤਾ ਸਿੱਖ ਤੇ ਅਸੀਂ ਵੇਲੇ ਪਾਰ ਕਰਨਾ ਗੁਰੂ ਨੇ ਦਿੱਤੀਆਂ ਦਾਤਾਂ ਦੇ ਅਸੀਂ ਚੱਲਣਾ ਉਹਨਾਂ ਨੂੰ ਬੜੇ ਸਿਆਪੀ ਨਾਲ ਵਰਤਣਾ ਇਸ ਕਰਕੇ ਸਾਰਿਆਂ ਨੇ ਗੁਰੂ ਦੀ ਸਿੱਖਿਆ ਸਾਡੇ ਨਾਲ ਹੈ ਅਸੀਂ ਸਾਰੇ ਨੂੰ ਗੁਰੂ ਦਾ ਹੁਕਮ ਮੰਨਣਾ ਸੰਗਤ ਕਦੇ ਵੀ ਕਿਸੇ ਸਰੀਰ ਨੂੰ ਮੱਥਾ ਨਾ ਟੇਕੋ ਹੱਥੇ ਬਣਾਓ ਜਾਂ ਬੱਚਾ ਜਾਂ ਬੀਬੀ ਭੈਣ ਭੂਆ ਭਤੀਜੇ ਵਾਲੇ ਆਪਾਂ ਸਾਰੇ ਰਿਸ਼ਤੇਦਾਰ ਦ੍ਰਿਸ਼ਟੀ ਹੈ ਸਾਰੇ ਦੇ ਕਿਸੇ ਨਾਲ ਸੰਗਲੀ ਮਿਲੀ ਹੋਈ ਹੈ ਹਰੇਕ ਨੂੰ ਪਿਆਰ ਨਾਲ ਬੋਲੋ ਹਰੇਕ ਨੂੰ ਜੋੜੋ ਕਿਉਂਕਿ ਅਸੀਂ ਸੰਗਤ ਦੇ ਅੰਦਰ ਅਸੀਂ ਸੰਸਾਰ ਦੀ ਦੁਨੀਆਂ ਨੂੰ ਜੋੜ ਲੈਣਾ ਸੰਸਾਰ ਦੀ ਕਿਉਂਕਿ ਆਪਣੀ ਜਗ੍ਹਾ ਹੈ ਤੇ ਗੁਰੂ ਦਾ ਹੁਕਮ ਜੇ ਸੰਸਾਰ ਦੀ ਕਿਉਂਕਿ ਚ ਮੁਰਾ ਖਤਰੀ ਆ ਗਿਆ ਤੇ 200 ਸਾਲ ਸਹਿਜ ਹੋਣ ਤੇ ਆ ਗਏ ਉਦੋਂ ਤੇ ਜੋ ਨਾਮ ਨੇ ਕਹਿ ਦਿੱਤਾ ਵੀ ਦਸਵੇਂ ਜਾਮੇ ਦੇ ਬਰਸ਼ਾ ਦੇ ਜੇ ਹੁਣ ਵੀ ਅਸੀਂ ਸਾਰਿਆਂ ਨੇ ਇਹੋ ਸੋਚ ਰੱਖਿਆ ਮੈਂ ਮੰਨਣਾ ਮੰਨਦੇ ਵੀ ਆ ਗਏ ਮੰਨਣਾ ਵੀ ਬੱਚਿਆਂ ਨੂੰ ਸਮਝਾਓ ਨਿਤਨੇ ਕਰੋ ਗੁਰੂ ਘਰ ਜੀ ਤਾਂ ਕਿ ਕੋਈ ਨਿਸ਼ਾਨਾ ਲਾਓ
ਜਦੋਂ ਵੀ ਕਿਤੇ ਪੇਪਰ ਹੁੰਦੇ ਨੇ ਜੇ ਕੁਨਾਲ ਦੇ ਰਾਸ਼ਟਰ ਜਦੋਂ ਵੀ ਜਨਮ ਦੇ ਅੰਦਰ ਜੇ ਕੁਨਾਲ ਬੱਚਾ ਸਭਾਓ ਇੱਕ ਫੁੱਕਾ ਮਾਰਦੇ ਆ ਮੋਮ ਤੇ ਜਿਹਨੇ ਢਿੱਡ ਕਰਨ ਦੀ ਨਿਸ਼ਾਨੀ ਜਦੋਂ ਬੱਚਾ ਵੀ ਢੱਕ ਦਿੰਦੇ ਆ ਅਸੀਂ ਤੇ ਜਾਓ ਕੇ ਪਿਆਓ ਲਿਆਓ ਇਹਨਾਂ ਚੀਜ਼ਾਂ ਨੂੰ ਛੱਡੋ ਦੇਖ ਕੇ ਕਦੇ ਕਿਸੇ ਦੇ ਨਾਲ ਮਨਾਇਆ ਕਰੋ ਤੋਂ ਉਹ ਬੱਚੇ ਕੁਨਾਲ ਬੱਚੀ ਹੈ ਜਿਹਨੇ ਕਿਪਰਾਂ ਪਾਣੀ ਦੇਣਾ ਫਿਰ ਜਦੋਂ ਵਿਦਰੋਂ ਪਾਣੀ ਦੇਣਾ ਚੀਜ਼ਾਂ ਦਾ ਨਾ ਕੜੇ ਦੀ ਕੀਮਤ ਰੱਖੀ ਨਾ ਕਸ਼ਹਿਰੇ ਦੇ ਨਾ ਕਾਂਗੇ ਦੀ ਕੋਈ ਕੀਮਤ ਤੇ ਸਸਤਾ ਮਸਤਾ ਦੀ ਕੋਈ ਕੀਮਤ ਨਹੀਂ ਲੈਣੀ ਕਈ ਸਿੱਖਾਂ ਦੀ ਨੌਕਰੀ ਦੀ ਕਬਰ ਤੇ ਫੁੱਲ ਉੱਡਦਾ ਵੇਖਿਆ ਇਹ ਤੋਂ ਗੁਰੂ ਦੇ ਕਿਤਾਬ ਦਾ ਆ ਕੇ ਤੇ ਨੌਕਰੀ ਦੇ ਅੱਗੇ ਉਹ ਰੁਪਿਆ ਮੰਨਦਾ ਇਹਨਾਂ ਨੂੰ ਕੋਈ ਲਿਜਿਆ ਨਹੀਂ ਕਿ ਮੈਂ ਕਿੰਨੀ ਵੱਡੀ ਸ਼ਹਾਦਤ ਨਾਲ ਪ੍ਰਸਾਦ ਵਾਲੇ ਸਾਡੇ ਗੁਰੂ ਗੋਬਿੰਦ ਸਿੰਘ ਹਾਰੇ ਦੀ ਫੌਜ ਦੀ ਕੈਦ ਰੱਖ ਕੇ ਰਾਜਪੁਰ ਨਾਮ ਦੇ ਪ੍ਰਸਾਦ ਵਾਲ ਨੂੰ ਕਿਤੇ ਨੂੰ ਪੀਣਾ ਦੇ ਅਮਰਦਾਰੀ ਬੰਦੇ ਫੁੱਲ ਉੱਡਦੇ ਹੁੰਦੇ ਇੰਨੀ ਢੇਤੀ ਕਲਾ ਚ ਆ ਕੇ ਨੇ ਖਾਲਸਾ ਕਦੇ ਨਹੀਂ ਵੇਖਿਆ ਉਹਦੀ ਆਪਦਾ ਘਰ ਤੱਕ ਜਾ ਕੇ ਨਹੀਂ ਮੰਗਦੇ ਕਈਆਂ ਲੋਕਾਂ ਦੇ ਘਰ ਤੱਕ ਜਾ ਕੇ ਹੱਥ ਕਰਕੇ ਮੰਗਦੇ ਨੇ ਅਸੀਂ ਪਿੰਡਰ ਵਾਲੇ ਪੁਰਾਣੇ ਘਰ ਤੱਕ ਜਾ ਕੇ ਘਰ ਤੱਕ ਮੇਰੇ ਲੋਹਾਂ ਠੰਡ ਲੋਹਾਂ ਕਰ ਗੁਰੂ ਦਰਸ਼ਨ ਕਦੇ ਕਿਸ ਕਰੋ ਨਾ ਗੁਰੂ ਆਣ ਸਕੋ ਕਦੇ ਘਰ ਤੱਕ ਗੱਡੀਆਂ ਨੂੰ ਮਾ ਕੇ ਨਹੀਂ ਗੁਰੂ ਦਰਸ਼ਨ ਸਾਰ ਸੰਗਤ ਗੁਰੂ ਜਦੋਂ ਵਾਸਨਾ ਫੈਲੇਗੀ ਤਾਂ ਟੀਵੀਆਂ 'ਚ ਕਹਿਣ ਦੀ ਲੋੜ ਨਹੀਂ ਪੇਪਰਾਂ 'ਚ ਦੇਣ ਦੀ ਲੋੜ ਨਹੀਂ ਤੁਸੀਂ ਆਪਣੇ ਆਪ ਖਤਰ ਹੋ ਗਏ ਗੁਰੂ ਦਾ ਨਾਮ ਜਪ ਹੋ ਗਿਆ ਹਰ ਸੰਗਤ ਦਾ ਪਿਆਰ ਆਪੇ ਪਤਾ ਜਾਏਗਾ ਤੇ ਹੁਣ ਬੇਨਤੀ ਹੈ ਕਿ ਜਿਹੜਾ 19 ਤਰੀਕ ਦਾ ਐਤਵਾਰ ਹੈ ਉਹ ਪਸੰਦ ਵਿਖੇ ਸਾਡਾ ਕੀਰਤਨ ਦਾ ਸੰਗਤ ਵੱਲੋਂ ਪ੍ਰੋਗਰਾਮ ਬਣਿਆ ਕੀਰਤਨ ਜਥੇ ਵੱਲੋਂ ਇਹ ਇੱਥੇ ਦੇ ਸਾਰੇ ਪਰਿਵਾਰਾਂ ਨੂੰ ਕਿ 19 ਤਰੀਕ ਨੂੰ ਆਪਾਂ ਸੰਗਤ ਵਿਖੇ ਕੀਰਤਨ ਜੋ ਕਰਨਾ ਤੇ ਉੱਥੇ ਦੇ ਸੰਤਾਂ ਨੂੰ ਜੋੜਨਾ ਜਿਹੜੇ ਭਰਮ ਲੇਖੇ ਨੇ ਦੂਰ ਕਰਨੇ ਤਾਂ ਕਿ ਹਰ ਬੰਦਾ ਪ੍ਰੇਮ ਭਾਵ ਵਿੱਚ ਹਰ ਸੰਗਤ ਅਸੀਂ ਸਾਰੇ ਸੇਵਕਾਂ ਦੇ ਸੇਵਕ ਹਾਂ ਸਾਡੇ ਗੁਰੂਆਂ ਨੇ ਦਸਾਂ ਪਾਤਸ਼ਾਹ ਨੇ ਕਿਹਾ ਸੇਵਕਾਂ ਦੇ ਸੇਵਕਾਂ ਦੇ ਸੇਵਕਾਂ ਦੇਖੋ ਅਸੀਂ ਕਦੇ ਵੀ ਆਪਣੇ ਆਪ ਨੂੰ ਸੰਤ ਨਹੀਂ ਲਾ ਕਦੇ ਆਪਣੇ ਬ੍ਰਹਮ ਗਿਆਨੀ ਜਾਣੇ 108 111 ਨਹੀਂ ਲਾਉਂਦੇ ਅਸੀਂ ਝਾੜੂ ਬੰਦਾ ਸਰੀਰ ਮੱਥਾ ਨਾ ਦੇਖੇ ਕਿਸੇ ਸਰੀਰ ਦੇ ਸਰੀਰ ਕਰਕੇ ਮੱਥਾ ਟੇਕ ਕੇ ਪਿਆਰ ਕਰਨਾ ਪਿਆਰ ਨੇ ਤਾਂ ਤੁਹਾਨੂੰ ਵਿਗਾੜਿਆ ਦੇ ਰਿਹਾ ਪਿਆਰ ਲੈਂਦੇ ਹੋ ਮੱਥੇ ਟੇਕਦੇ ਹੋ ਲੰਮੇ ਪੈ ਜਾਂਦੇ ਹੋ ਕਿਉਂਕਿ ਤੁਸੀਂ ਜ਼ਿਆਦਾ ਜ਼ੁਲਮ ਕਰਦੇ ਹੋ ਮੀਟ ਖਾਂਦੇ ਹੋ ਸ਼ਰਾਬ ਪੀਂਦੇ ਹੋ ਚੋਰੀਆਂ ਕਰਦੇ ਹੋ ਚੋਰ ਬੋਲਦੇ ਹੋ ਖਾਰੀ ਹੋ ਅਤੇ ਯੁੱਗ ਜਿਹੜਾ ਨਾ ਗੁਰੂ ਸਾਹਿਬ ਨੇ ਆਖਿਆ ਕਿ ਯੁੱਗ ਬੜਾ ਭਿਆਨਕ ਹੈ ਵਿੱਚ ਕਾਮ ਹੈ ਕ੍ਰੋਧ ਹੈ ਲੋਭ ਹੈ ਮੋਹ ਹੈ ਵਿਕਾਰ ਹੈ ਧੋਖੇਬਾਜ਼ੀ ਹੈ ਪ੍ਰਚਲਿਤ ਹੈ ਇਸ ਯੁੱਗ ਦੇ ਅੰਦਰ ਬਹੁਤ ਜ਼ਿਆਦਾ ਇਸ ਕਰਕੇ ਗੁਰੂ ਸਾਹਿਬ ਨੇ ਇਸ ਯੁੱਗ ਦੇ ਵਿੱਚ ਬਹੁਤ ਭਿਆਨਕ ਸਮਾਂ ਆ ਰਿਹਾ ਇਸ ਭਿਆਨਕ ਨੂੰ ਤਿੰਨ ਪਾਵੇ ਟੁੱਟਦੇ ਨੇ ਇੱਕ ਪਾਵੇ ਤੇ ਰੁਕੇ ਆ ਉਹ ਗੁਰੂ ਨਾਨਕ ਦਾ ਇੱਕ ਐਸਾ ਪਾਵੇ ਜਦ ਸਾਰੀ ਮੰਦਿਰ ਨੂੰ ਬੰਨ ਕੇ ਰੱਖਿਆ ਜੇ ਗੁਰੂ ਗ੍ਰੰਥ ਸਾਹਿਬ ਨਾ ਪ੍ਰਕਾਰ ਦੇ ਪਰ ਉਹ ਹੁਣ ਨਹੀਂ ਆ ਜਾਂਦਾ ਇੱਕੋ ਪਾਉ ਇੱਕੋ ਪਸਾਉ ਇਸ ਤੇ ਬੜੇ ਲੱਖ ਇਹ ਤੋਂ ਪਵਾਉ ਦੇ ਵਿੱਚ ਹੀ ਗੁਰੂ ਸਾਹਿਬ ਇਸ ਸੰਸਾਰ ਨੂੰ ਨਦੀਆ ਨਾਲੇ ਕੇ ਬੇਸਾ ਹੁੰਦਾ ਇਸ ਕਰਕੇ ਗੁਰੂ ਜੀ ਅੱਖਾਂ ਵਿੱਚ ਲੈਗਾ ਸੰਸਾਰ ਢਹਿ ਕੇ ਢੇਰ ਕਰ ਦੇ ਕਵਾ ਦੇ ਵਿੱਚ ਫਾਇਦਾ ਹੋਰ ਕਵਾ ਦੇ ਵਿੱਚ ਹੀ ਖਤਮ ਹੋ ਜਾਏਗਾ ਕਿਸੇ ਤਿਆਰ ਕਿਸੇ ਹੋਰ ਦੀ ਲੋੜ ਨਹੀਂ ਪੈਣੀ ਸਾਸੂ ਜੀਵਨ ਨੂੰ ਬਚਾ ਕੇ ਰੱਖੋ ਸਾਰੇ ਨਾਮ ਦਿੱਤਾ ਕਰੋ ਸਰੀਰ ਉੱਪਰ ਮਤ ਲੈ ਕੋਈ ਮੂੰਹ ਇੱਧਰ ਪਾਠ ਕਰਦੇ ਹੋ ਕੋਈ ਮਿੱਟੀ ਕਰਦੇ ਹੋ ਕੋਈ ਸ਼ਰਮਾ ਕਰਦਾ ਹੋ ਕੋਈ ਪੁੱਤਰ ਕਰਦਾ ਨੂੰ ਸਾਰੇ ਘਰ ਵਿੱਚ ਪਾਠ ਜਾ ਹੁੰਦਾ ਹੋਵੇ ਸਾਸੂ ਕਦੇ ਵੀ ਤੁਸੀਂ ਇਹਨਾਂ ਮੀਟਾ ਸ਼ਰਾਪਾਂ ਦੇ ਨਾਲ ਬਾਬਾ ਤੋਂ ਇਹਨਾਂ ਕਲਮਾਂ ਤੋਂ ਦੂਰ ਹੋ ਜਾਓ ਨੇੜੇ ਨੇੜੇ ਤੁਸੀਂ ਗੁਰੂ ਦੀ ਸਰਨ ਕਰੋ ਪਿੰਡ ਦੇ ਵਿੱਚ ਇਕੱਠਾ ਹੋ ਕੇ ਚੰਗਾ ਕੀਰਤਨ ਕਰਾਓ ਚੰਗੀ ਕਥਾ ਕਰਾਓ ਚੰਗੀ ਭਜਨ ਬੰਦਗੀ ਕਰੋ ਸਿਮਰਨ ਕਰਾਓ ਭਗਤੀ ਕਰਾਓ ਜਿਹੜੇ ਤੁਸੀਂ ਕੀਰਤਨਾਵਾਂ ਜਾਓ ਕੀਰਤਨਾਵਾਂ ਦੀ ਸ਼ਬਦ ਵਿਚਾਰ ਅੰਤਰ ਸ਼ਬਦ ਵਿਚਾਰ ਵੀ ਕਰ ਜਾਓ ਕਿ ਸਾਡੇ ਗੁਰੂ ਨੇ ਹਰਿਮੰਦਰ ਸਾਹਿਬ ਗਏ ਕੀ ਕਿਹਾ ਕੀ ਲੈ ਗਿਆ ਗੁਰੂ ਸਾਹਿਬ ਗਏ ਕੀ ਲੈ ਗਿਆ ਨਨਕਾਣਾ ਸਾਹਿਬ ਗਏ ਕੀ ਲੈ ਗਿਆ ਪੰਜਾ ਸਾਹਿਬ ਗਏ ਕੀ ਲੈ ਗਿਆ ਤੁਸੀਂ ਵਿਆਹ ਕਿਉਂ ਜ਼ਿਆਦਾ ਨਹੀਂ ਕਹਿੰਦੇ ਨਾ ਤੁਸੀਂ ਭਾਜੀ ਲੈ ਕੇ ਆਏ ਤੇ ਗੁਆਂਢੀਆਂ ਦਿੰਦੇ ਹਾਂ ਲੈ ਕੇ ਕਹਿੰਦੇ ਕਹਿੰਦੇ ਪੇਕੇ ਕਿਵੇਂ ਦੇ ਨੇ ਗੁਆਂਢੀ ਜਾਂ ਆਲੇ ਦੁਆਲੇ ਕਹਿੰਦੇ ਨੇ ਇੱਕ ਡੱਬਾ ਵੀ ਨਹੀਂ ਲੈ ਕੇ ਆਏ
कुछ लेके आने कुछ देके आने इस तरह से सामू भी किसी भी जगह जाने किसी कीर्तन से जाने कथा जाने कुछ ना कुछ ऐसे लेके जाने चलिए यहाँ पर यहाँ साफ सुंदर कभी भी एक अभ्यास से जाएगा तो कार्ड विकलता की तरह से सदा दिता है संगत जी का जी कैसे कहना क्यों है संगत कोई भी आ दरवाजा खुले चार गेट को हमने साथ खुले कोई भी आ जो को रहेगा तो अपने पापा के कारण रहेगा अपनी कमजोरी के कारण अपने नमोशी के कारण जिधर उसे बुरे काम ने ना वो उन लोगों के नहीं आ साथ में जीवन के जो तुष्य चाहो गुरु ग्रंथ साहब जाके जो तुष्य एक सूट लेना होंगे किन्हें थान भेजते किन्हें कपड़े भेजते और टोक देने लगता है धराकना पर जे प्यार हो गया तो अंदर जो तो प्यार हो गए तो फिर कहते हैं थान ही ले चलो उनको तो करो थान एक टाइम में तो कपड़ा लेना सी पांच मिनट तो लेना सी थान ही लेना थान ले आके रमाला बनाया थान सी ना कपड़ा बच गया अक्का बनाई दर्शन रमाला बनाया सुदर्शन के बिछाया चंदोल बनाया कपड़ा बच गया संगत रानो आपके बिछाया कपड़ा बच के खिड़कियां बारियां ना लाया कि बुआ मन करके आख्या भाई गुरु तेरा घर बड़ा सुंदर है और तू आ जाए तेरे मैंने सुंदर तेरे प्रीत सुंदर है प्रीत प्रभु की प्रीत सदा सुखदाई प्रभु की प्रीत को लगे ना तो प्रभु की प्रीत पाप ना करिए जात अजात जब जो खोए जो जापे इसकी शासन सानू की तुझे पैरों रात रोज पढ़ते पैरों को उठा या वो सब जाम से लिखे हैं पैरों आगे पहली पाशे लिखे हैं पैरों को उठा तेरे पैरों को उठा उनकी सेवा करता उन्हें सिद्धि करता उन्हें ता छेले करता कि तेरे पैरों को उठा शीतला त्यागे खारवा को छात उड़ावे हम को एक रवैया ले हम आन देव बदलाम देव शिव शिव करते जोनर ध्यावे मर्द तेरे गौरव कंकावे माई माँ की पूजा करे नाते नार भय उतरे तू कहते हैं आर भवानी मुक्त की बलिया ना जपाने गुरबत राम नाम कहो गीता प्रणत नामा क्यों कह गीता ये कह नहीं पाते साहस में तू कहते आर भवानी मुक्त के बलिया ना जपाने छाते शिक्षा लाने से करूं शिक्षण तो वही करता है सब मोर मंत्र का नार भोसी विश्वास का जब के विको बोले नु ना आओ गुरु प्रसाद के बाद जोला दिता मजबूत होएगा और रिश्ता करे छोटा अपना इस करके बोले नु ना ना क्योंकि जेड़ा गुरु प्रसाद है उसके बाद जे आद सत श्लोक है सुखने साहब ने लिखे ना आद सत जुगाब सत है ते ईद जगह पे करके उस श्लोक इत ले आने ते जेड़ा श्लोक है वो बोले दे जोला के बाद पर ने करना ते बोले दा गुरु प्रसाद दा ਖਰਾਬ ਹੋਏਗਾ ਰਿਸ਼ਤਾ ਕਦੇ ਟੁੱਟੇਗਾ ਕੰਕਰਦਾ ਹੀ ਚਲਿਆ ਜਾਏ ਇਸ ਕਰਕੇ ਜੇ ਗਿਰਾਇਓਗੇ ਸਾਰੇ ਸੰਤਾਂ ਜਿਨ੍ਹਾਂ ਜਿਨ੍ਹਾਂ ਨੇ 19 ਤਰੀਕ ਨੂੰ ਜਾਣ ਉਹ ਆਪਣੀਆਂ ਸੌਰੀਆਂ ਹਰਭਜਨ ਸਿੰਘ ਸਾਹਿਬ ਜੀ ਸਿੰਘ ਤੇ ਹੋਰ ਨਾਲ ਸਾਥੀਆਂ ਨੂੰ ਲਿਖਾ ਦੇ ਤਾਂ ਕਿ ਮੌਕੇ ਨਾਲ ਬਸ ਕੀਤੀ ਜਾਵੇ ਤੇ ਬੜੇ ਸ਼ਰਧਾ ਪਿਆਰ ਨਾਲ ਅਸੀਂ ਜਾਣਾ ਕਿਉਂਕਿ ਉੱਥੇ ਬਾਬਾ ਜੀ ਦਾ ਹੁਕਮ ਸਾਡਾ ਨਹੀਂ ਹੈ ਕਿਸੇ ਦੇ ਹੁਕਮ ਚ ਨਹੀਂ ਹੈ ਬਾਬਾ ਜੀ ਨੇ ਪਾਠ ਪਾਠ ਕਿਹਾ ਸੀ ਅਸੰਗ ਕਿੰਨੀ ਦੂਰ ਹੈ ਸੇਵਕ ਦੇ ਘਰ ਗਿਆ ਸਾਹ ਉਹਨਾਂ ਕੇ ਕੀ 40 ਕਿਲੋਮੀਟਰ ਹੈ ਕਹਿੰਦੇ ਹੁਣ ਸਾਡ ਕੋ ਸਮਾਂ ਨਹੀਂ ਹੈ ਕਿ ਬਾਬਾ ਪੂਰਨ ਸਿੰਘ ਦੀ ਗਾਵਾਂ ਵੀ ਇਹ ਅਸੀਂ ਉਹਨਾਂ ਦਾ ਹੁਕਮ ਨਾਲ ਹੀ ਕਰਾਂ ਉਹਨਾਂ ਦਾ ਹੁਕਮ ਨਾਲ ਕੀ ਹੋ ਰਿਹਾ ਕਿਸੇ ਹੋਰ ਜਾਂ ਕਿਸੇ ਕਮੇਟੀ ਜਾਂ ਕਿਸੇ ਦੇ ਕਹਿਣ ਤੇ ਨਹੀਂ ਹੋ ਸਾਹ ਸੰਗਤ ਨੂੰ ਹੁਕਮ ਹੈ ਮਾਂ ਪੁਰਸ਼ਾ ਮਾਤ ਅਸੀਂ ਉਸ ਨੂੰ ਜਾਣਾ ਤਾਂ ਸਾਡੇ ਨੂੰ ਪੰਜ ਬੰਦੇ ਹੋ ਤਾਂ ਦਸ ਦਾ ਰਸਤੀ ਬਾਣੀ ਹੱਥ ਨੂੰ ਚਲਾਣੀ ਹੈ ਮਰਦਾਨੇ ਨੇ ਕਿਹਾ ਸੀ ਨਾ ਮਹਾਰਾਜ ਪਿੰਡ ਵਿੱਚ ਜੀ ਕੋਈ ਸ਼ਹਿਰ ਹੋਵੇ ਨਹੀਂ ਜੰਗਲ ਵਿੱਚ ਰੀਤਾ ਸਾਹਿਬ ਇੱਥੇ ਬਾਣੀ ਕਿਹਨੂੰ ਸੁਣਾਣੀ ਕਹਿੰਦੇ ਮਰਦਾਨਿਆ ਅਸੀਂ ਰੱਬ ਦੀ ਬਾਣੀ ਰੱਬ ਨੂੰ ਸੁਣਾਣੀ ਕੋਈ ਆਵੇ ਹੋਰ ਨਾ ਆਵੇ ਜਿੰਨੇ ਤਰਨਾ ਹੋਏਗਾ ਤਰਨਾ ਇਹ ਸੰਸਾਰ ਉਹ ਜ਼ਰੂਰ ਆਏਗਾ ਉਹਨੂੰ ਸਭ ਕੁਝ ਦੇਗਾ ਉਹ ਸਭ ਕੁਝ ਬੈਠੇ ਉਹ ਆਪਣੇ ਆਪ ਨੂੰ ਸਮਝੇਗਾ ਨਿਮਰਤਾ ਇਸ ਲਿਆਏਗਾ ਕੋਈ ਇੱਕ ਨੂੰ ਜੋੜੇਗਾ ਇੱਕ ਨੂੰ ਹੋਰ ਜੋੜੇਗਾ ਇਸ ਕਰਕੇ ਸਾਰੇ ਦੇ ਲੰਗਰ ਚੁਕਣ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਹਰ ਮਾਈ ਪੈ ਆਪਣੇ ਬੱਚਿਆਂ ਨਾਲ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ
आराम से ना एक कमरी दो कमरी चार कमरी झूठ नहीं छेड़ने झूठ और झूठ को लग जाने की आराम ना नगर निहाल होकर खड़ा आप सब एक पद को चेतने नगर सकता जो तो छके निहाल होकर छके छके निहाल पूरी तरह प्यार और प्यार बना आज सामू लोगों के प्रसाद मराठ साहब जो कैटर वाले ने कहा कि तुष्य प्रसाद आपकी जरूर छकना ऐसे ही मतलब हम तुम्हें छका गे ते जीवन तुष्य छकना ते मैं मिनट में 5 मिनट दे दूँ ताकि मैं भी बात दे वो अपना मतलब ना तो तुम्हारे लिए क्या दिखा रहा के ते 5 मिनट बाद मैं भी आगे बढ़ जाऊँगा जीवन जीवन चिंता हो गया सारे हम मिल के ते उसी का जाना है सचिव भाषा तुम अन्य हो अधे के जाओ अधे के लिए वाले भाषा नहीं दिया रामपुर साहब तक बुलंद बार दे बच्चे बड़ी शतर दे नाल आवाज ना सुनते गिराए हो गए वाहेगुरु जी का ਕਰਨ ਕੋ ਪਥ ਮੇਰੀ ਦਿੱਤਾ ਪ੍ਰੇਮ ਦਾ ਪ੍ਰੋਲਾ ਕਰਨ ਕੋ ਪਥ ਮੇਰੀ ਦਿੱਤਾ ਪ੍ਰੇਮ ਦਾ ਪ੍ਰੋਲਾ ਜਪ ਜਿਸ ਪਥ ਰੱਖੇ ਸੱਚਾ ਸਾਹਿਬ ਕੋ ਨਾਨਕ ਮੇਟ ਨਾ ਸਕੇ ਕੋਈ ਦਿੱਤਾ ਪ੍ਰੇਮ ਦਾ ਪ੍ਰੋਲਾ ਮੇਟ ਨਾ ਸਕੇ ਕੋਈ Yes.
ਕਹਿੰਦੇ ਸਾਨੂੰ ਅਸੀਂ
असी तो राज के मालिक नहीं बन सकते, राज के देने कहने में बाहर जो कि तो अगे पीछे कुछ है नहीं, राज देना कि नो तो अड्डे को ना उपन कर दिया। उन्होंने कहा जाओ असाम की संगत तोड़ा राज समाधान होना आ गया। जे गल कही तो राजे को देव की क्षमता नहीं। गुरु ने मथे से अंगूठा रख के जो एक ओंकार का नाम लिया, कहते यह निशान होगा जरा उतर होगा एक ओंकार डुन पिया। जो माता राजा सराने कर गया, माता सुनी साहब पाठ कर दिया, उत्तर 12 साल बाद राजे मनाते सन। क्योंकि मां को 12 साल बाद आए कहते मां मैं बचपन में टीका साहब आया गुम मेरे घर को गया, कहते जिन्होंने निशान लाया ਉਹਦੇ ਧਨ ਨੂੰ ਤੇਗ ਬਹਾਦਰ ਦਿੱਲੀ ਉਸ ਸ਼ੀਸ਼ ਕੀ ਸੰਸਾਰ ਦੇ ਤੁਹਾਡੇ ਵਾਸਤੇ ਸ਼ੀਸ਼ ਦਿਆ ਵਸੇ ਤੋਂ ਕਹਿੰਦੇ ਅੱਛਾ ਗੁਰੂ ਨਾਨਕ ਜੀ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਇੱਕ ਪਾਲਕੀ ਤਿਆਰ ਕੀਤੀ ਦੇ ਸਮੇਂ ਨਾਲ ਬੜੀ ਚੰਦਨ ਦੇ ਨਾਲ ਬੜੀ ਇੱਕ ਦੇ ਘੋੜੇ ਪੰਜ ਕਾ ਸੱਤਰ ਦਰਿਆਈ जो समान लैके आए तो दो कड़े दिते सन हाथी के दम माता गुजरी ने जोड़ लाया। चेतु मसाद का दिल बेईमान हो गया, ਉਨੇ ਡਰੇ ਘੋੜੇ ਦਿੱਤੇ ਕਾਟਕਾ ਸੱਤਰ ਦਿੱਤਾ ਤੇ ਉਹਨੇ ਆ ਪਾਲਕੀ ਦਿੱਤੀ ਪਾਸਤਰ ਨੂੰ ਦਿੱਤਾ ਸ਼ਾਤਿਆ ਤੇ ਜੇ ਦੋ ਗਏ ਕਿ ਇੱਕ ਕੜਾ ਜੁੜੇ ਦੇ ਵਿੱਚ ਰੱਖ ਕੇ ਆਪਣੇ ਦਸਤਾ ਬਣੇ ਉਸ ਤੇ ਜੇ ਗੁਰੂ ਸਾਹਿਬ ਕੋਲ ਅਸਾਮ ਦਾ ਰਾਜਾ ਆਇਆ ਅਕਲ ਕੇ ਮਹਾਰਾਜ ਜੋ ਭੇਦਾ ਕੀਆਂ ਪ੍ਰਵਾਨ ਹੋ ਗਿਆ ਨੇ ਸਾਡੇ ਕੋਲ ਕੋਈ ਖੜ ਰਹੀ ਹੋਵੇ ਉਹ ਹੋਰ ਜਾ ਕੇ ਕਹਿੰਦੇ ਵੀ ਤੁਸੀਂ ਤਾਂ ਪੁੱਛੋ ਪੁੱਛਿਆ ਬਰਾਇਆ ਸਤੋਮਾ ਨੇ ਕਹਿੰਦੇ ਕਿ ਹੱਥੀ ਆ ਗਿਆ ਸਾਡੀ ਹੱਥੀ ਆ ਗਿਆ ਅੱਜ ਕੱਲ ਸ਼ਸਤਰ ਆ ਗਿਆ ਗੁਰੂ ਦੀ ਜਾਨੀ ਜਾਣ ਸਾਹਿਬ ਕਹਿੰਦੇ ਨੇ ਫਿਰ ਹਸਤਮ ਆ ਗਿਆ ਸਭ ਕੁਝ ਆ ਪਲ ਗਿਆ ਕਹਿੰਦੇ ਨੇ ਦੋ ਕੜੇ ਤੇ ਜਿਸ ਹੱਥੀ ਦੇ ਦਰ ਦੇ ਘਰ ਦੀ ਆਪਣਾ ਕਹਿੰਦੇ ਇੱਕ ਕੜਾ ਆਇਆ ਮਹਾਰਾਜ ਤੇ ਗੁਰੂ ਸਾਹਿਬ ਨੇ ਆਖਿਆ ਵੀ ਜੇ ਤੁਹਾਨੂੰ ਸਾਨੂੰ ਬੁਲਾਓ ਚੇਤੂ ਸਾਨੂੰ ਬੁਲਾਇਆ ਕਹਿੰਦੇ ਜੀ ਦੋ ਘੜੇ ਭੇਜੇ ਸਨ ਪਾਕਿਸਤਾਨ ਆ ਕੇ ਆ ਗਏ ਇੱਕ ਘੜਾ ਨਹੀਂ ਮਿਲਿਆ ਕਹਿੰਦੇ ਜੀ ਮੈਨੂੰ ਇੱਕ ਹੀ ਦਿੱਤਾ ਸੀ ਮੈਂ ਇੱਕ ਜਮਾ ਕਰਾ ਤਾ ਦੋ ਮਿਲ ਗੁਰੂ ਸਾਹਿਬ ਦੇ ਜਾਨੀ ਜਾਨ ਸਨ ਅਕੇ ਚੇਤੂ ਸਾਨੂੰ ਮੈਂ ਇੱਕ ਕੰਨ ਨਹੀਂ ਤੇ ਸੁਣਨਾ ਚਾਹੁੰਦਾ ਤੇਰੇ ਨਾਲ ਕੰਨ ਦੀ ਗੱਲ ਕਰਨਾ ਚਾਹੁੰਦਾ ਉਹਨੇ ਸੋਚਿਆ ਕਿ 14 ਸਾਲ ਦੇ ਆ ਗਏ ਨੇ ਗੁਰੂ ਸਾਹਿਬ ਇਹਨਾਂ ਨੂੰ ਕੀ ਪਤਾ ਲੱਗਣਾ ਇਹ ਮੇਰਾ ਰਜਾਮੰਦੀ ਕਰ ਲੈਣਗੇ ਬਾਹਰ ਕੱਟ ਕੇ ਜੀਵਨ ਕੀ ਜੀਵਨ ਦਾ ਜਿਸ ਤੇ ਕਾ ਆਪੇ ਖਾਏ ਜੇ ਹੀ ਸੂਤ ਤੇਰਾ ਜੇ ਸਾਸਨ ਮਦਾ ਕਰਤਾ ਕਿ ਤੂੰ ਪਾਪ ਕਰ ਤਾ ਪਾਪ ਕਰਨ ਨੇ ਤੇ ਕੋਈ ਨਾ ਪਹਿਲੇ ਦਾ ਇਸ ਤਰ੍ਹਾਂ ਕਿ ਮਨ ਤਨ ਵਸਿਆ ਸੋਈ ਉਹ ਤਨ ਨੂੰ ਸੇਵਾ ਕਰਦੇ ਨੇ ਜੀਵਨ ਕੀ ਪ੍ਰਿਜਾ ਬੇਮਾਰੀ ਕਿਸੇ ਵਾਲੋਂ ਨੇ ਸਾਨੂੰ ਬਹੁਤ ਕਹਿੰਦੇ ਤੁਸੀਂ ਦੇ ਕਿਸੇ ਨੂੰ ਕਿਹਾ ਲਾਓ ਅਸੀਂ ਤੈਨੂੰ ਗੱਡੀਆਂ ਦੇ ਉਹਨਾਂ ਨੇ ਕਈ ਕਹਿੰਦੇ ਅਸੀਂ ਤੈਨੂੰ ਕਿਹਾ ਗੱਡੀ ਜੋ ਸਾਧ ਸੰਗਤ ਇਸੇ ਕਰਕੇ ਹੀ ਜਿੱਥੇ ਦਰ ਤੋਂ ਥੱਲੇ ਘੱਟ ਤੱਕ ਤੇ ਜੇ ਤੂੰ ਪਤਾ ਹੈ ਕਿ ਜਿੱਥੇ ਦਰ ਦੀ ਮਿੱਟੀ ਕਿਉਂ ਜਦੋਂ ਤੱਕ ਸੁਰ ਕੇ ਇੱਕ ਨਾਨੇ ਚਾਚੇ ਮਾਮੇ ਜਾਂ ਬਰਾਦਰੀ ਦੀ ਗੱਲ ਨਹੀਂ ਹੈ ਇਸੇ ਗੱਲ ਬੜੀ ਉੱਚੀ ਹੈ ਜਿਸ ਬੰਦੇ ਨੂੰ ਡਿਊਟੀ ਦੇ ਪੈਰ ਦੇ ਚੜਾਉਂਦੇ ਹੋ ਜੋ ਦਾ ਸਿੰਘ ਸੀ ਗੁਰੂ ਦਾ ਸਿੱਖ ਹੋ ਗਿਆ ਤੇ ਜੋ ਦਾ ਸਿੰਘ ਸਿੱਖੀ ਨੂੰ ਸੰਭਾਲ ਕੇ
सतगुरु की लोर होवे सतगुरु की जय होवे जैसा दशमेश माता गुजरी का लाल की वार पर वार चारे बच्चिया को हरी देवे देश का मुक्त प्रमाण बार की कौन है तू चोर इतने किस तरह तू करता है चौथा मेरा उपाय राम भेज तू दिलार की वो तेरे को शरद से रहत दशमेश वाली चीज उसे पेच वाली सिद्ध दस्तार दे दसवें अवतार तो लाइला में दुखा सीना सिखों के कम करे ठगी बात गुरु साहब भी गुरु जी राखी करते ने जो भाई जोगा सिंह ਉਤਮ ਸ਼ਰਪਤ ਦੁਰਦਾ ਦੁਰਦਾ ਗੁਰੂ ਸਾਹਿਬ ਤੇ ਕੋਲ ਆਇਆ ਤੇ ਗੁਰੂ ਸਾਹਿਬ ਕਹਿੰਦਾ ਲੱਗਦੇ ਚੱਲ ਕੇ ਜੋਗਾ ਸਿੰਘ ਨੇ ਆਖਾ ਮਾਰਾ ਹੀ ਰਾਤੀ ਆਰਾਮ ਨਹੀਂ ਕੀਤਾ ਕਹਿੰਦੇ ਜੋਗਾ ਸਿਆ ਤੇਰੇ ਰਾਖੀ ਰਹੇ ਉੱਥੇ ਰਾਤ ਉਪਾ ਮਾਰ ਕੇ ਹੋ ਗਿਆ ਕਹਿੰਦਾ ਹੁਣ ਤੂੰ ਤੇਰਾ ਉਪਾ ਮਾਰ ਕੇ ਅਸੂ ਫੇਰ ਕੇ ਸਾਡੇ ਚਰਨਾਂ ਤੇ ਡਿੱਗ ਪਿਆ ਸਾਡੀ ਹੁਣ ਨੀਂਦ ਆਪੇ ਖੁੱਲ ਜਾਊ ਸਾਸੂ ਤਾਂ ਹੀ ਗਿਆ ਤੇਰਾ ਕਿਹੜੀ ਜਿਹੜਾ ਸਿਰਫ ਕਿਸਮ ਸੁਣਾ ਪੜਦਾ ਸੀ ਤੇ ਗੁਰੂ ਸਾਹਿਬ ਦੇ ਕੋਲ ਬੈਠਾ ਸੀ ਸੇਵਕ ਨੂੰ ਪੜ ਪਿਆਰੇ ਕਹਿੰਦੇ ਮਹਾਰਾਜ ਤੁਸੀਂ ਗਏ ਨਹੀਂ ਤੇ ਹੈ ਨਹੀਂ ਤੁਹਾਡੇ ਪੈਰ ਕੱਢੇ ਲੱਗੇ ਨੇ ਕਿਤੇ ਨਹੀਂ ਕੋਟੇ ਵਟੇ ਲੱਗੇ ਸੁਣਾ ਕੇ ਕਹਿੰਦੇ ਵੀ ਤੇਰਾ ਜਿਹੜੇ ਸਿੱਖਾ ਕੇ ਗੱਲ ਕਰਦਾ ਉਹਨੇ ਕੀਰਤਨ ਸਭਾ ਪੜ ਗਏ ਤੇ ਮਸਤੀ ਦੇ ਨਾਮ ਦੇ ਵਾਹਿਗੁਰੂ ਨਾਲ ਜੁੜ ਗਿਆ ਉਹਦੀਆਂ ਭੇਡਾਂ ਜਾ ਕੇ ਬੜਾ ਚੱਲ ਗਿਆ ਉਹ ਸ਼ੇਰ ਸੁਖਿਆਰਥੀ ਤੇ ਰਖਾ ਲੈਣੀਆਂ ਸਨ ਅਸੀਂ ਉਹਨਾਂ ਦੇ ਭੇਡਾਂ ਨੂੰ ਦੁਬਾਰਾ ਮੋੜ ਕੇ ਲਿਆਏ ਕੀਰਤਨ ਸੋਲਾ ਪੜੇ ਰਹਿਣਾ ਤਾਂ ਇਹਦੇ ਰਾਤ ਸੁੰਦਰ ਹੀ ਪੜਨਾ ਜਿਹਨੇ ਰੋਜ਼ ਕੀਰਤਨ ਸੋਲਾ ਪੜਿਆ ਉਹ ਮਾਰਕ ਜੀ ਵੇਲੇ ਕਿਸੇ ਭਾਈ ਦੇ ਪੜਨ ਦੀ ਲੋੜ ਨਹੀਂ ਪੈਂਦੀ ਤੇ ਕਰ ਕੇ ਚਲੇ ਜਾਂਦੇ ਨਹੀਂ ਕੀ ਆਪ ਕਰ ਕੇ ਕਿ ਮਨ ਤਨ ਹੋਸਿਆ ਸੋਈ ਜੈ ਜੈਕਾਰ ਕਰੇ ਸਭ ਕਈ ਗੁਰੂ ਸਾਹਿਬ ਨੇ ਕੀਤੀ ਕੀਤੀ ਹੋਸੇ ਕੀਤੀ ਗੁਰਪੁਰੇ ਕੀ ਵਡਿਆਈ ਤਾਂ ਕੀ ਕੀਮਤ ਕਹਿਣਾ ਉਹਦੀ ਕੀ ਕੀਮਤ ਹੈ ਹੀ ਉੱਚਾ ਬੰਦਗੀ ਸੇਵਾ ਗੁਰੂ ਮਹਾਰਾਜ ਨੇ ਕਿਹਾ ਜਿਸ ਨੂੰ ਬਖਸ਼ ਲੈ ਮੇਰੇ ਪਿਆਰ ਉਹ ਕੁਰਬਾਨ ਨਹੀਂ ਕਰੇ ਰਾਮ ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਹੁੰਗਾ ਤੂੰ ਭਾਰੋ ਸਾਨੂੰ ਮੇਰਾ ਸੰਤਾ ਭਰੋਸਾ ਹੋ ਨਾਨਕ ਪ੍ਰਭ ਸੁਣਾਈ ਮੁਖ ਨਿੰਦਕ ਪੇਸ਼ਾਈ ਜਿਨੇ ਨਿੰਦਕ ਦੀ ਖੇਤੀ ਬੀਜੀ ਉਹ ਨਿੰਦਕ ਦੀ ਖੇਤੀ ਵੱਢਣੀ ਪੈਣੀ ਕਿ ਨਾ ਵੀ ਬੀਜੀ ਦੀ ਨਾਮ ਦੇ ਵੱਢੇ ਇਸ ਕਰਕੇ ਸਾਰਾ ਜੀਆ ਕਿ ਮੁਖ ਵਾਸੀ ਬਹੁਤ ਉੱਚੀ ਜੋ ਗੁਰੂ ਨੇ ਸੇਵਾ ਲਈ ਉਹ ਆਪਣੇ ਸਾਰਿਆਂ ਨੇ ਰਲ ਕੇ ਉਚਾਰ ਕੇ ਇਹ ਗੁਰੂ ਦਾ ਬਹੁਤ ਵੱਡਾ ਮੁਕਾਮ ਹੈ ਸਾਰੇ ਸੰਤਾਂ ਨੇ ਅਸੀਂ ਜਾਣੀ ਹੈ ਵਾਹਿਗੁਰੂ ਜੀ ਕਾ ਖਾਲਸਾ